सुख ते एक अनोनिमस कॉलर ने अमरीक सिंह जी प्लीज होल्ड ऑन पहला पाना ना गलबात कर लिए राज पंडाल जी जी आया नूं तुहाडा बहुत बहुत स्वागत है जी सत श्री अकाल जी समा देण लई थैंक यू वेरी मच तुहाडा की ख्याल है असीं तुहानूं उड़ीक रहे सी तुसीं बंजारा ग्रुप नूं रिप्रेजेंट करदे जी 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 तुहाडे ग्रुप नूं रेकोगनाइज़ कीता मिनिस्टर ने भी होर भी ग्रुप्स ने तुहाडे वर्गे कई तुहाडा की ख्याल है म्यूजियम बारे कि नाम बारे म्यूजियम बारे पहला फिर नाम बारे हाँ जी पहला तो यह जी जो असीं पिछले साल दीआं बेनतियां कर रहे हैं और साढ़े नाल पहला डॉक्टर साहब साढ़े नाल गल करके गए जिन्हें भी सज्जन मैं रिपीट नहीं करांगा कि उन्हां दी मदद करके साड़ियां पैणा साड़ियां मावां दी मदद करके स्पैशली सरकार ते ही सुनेहा पहुंचया आ कि बेनती है कि सानू कनेडियन सदो सानू कोई दूसरा लकब ना दवो साड़ी बेनती है पर उस तो पहला वैसे मैं सरकार नू एक बहुत बधाई देना चाहुंदा कि एक जिहड़ा ग्रांट माफिया सीगा उनू परे करके जिहड़े आम जिहड़ा आम नागरिक आ ना इत्थों दा आम सिटीजन आ उहदे हत्थ च पावर फड़ाई गई आ ते उनू कहा गया भी जे तू कंसल्ट हुण डिटेल आउणगीआं हले पर थोड़ा जिहा इशारा उन्होंने इत्थे कीता कि $5,000 तक एक कंसल्टेशन दा पे कीता जाएगा ते इत्थे $500,000 टोटल होएगा सो 100 कंसल्टेशन होणगीआं पर मेरा ख्याल है भी 1.5-2 lakh इहदे च होर ऐड कीता जा सकदा शायद ऑन लेटर डेट 7 lakh तक ये राशि पहुँच सकती है पर इहदे चों सारिआं तों जिहड़ी मैनूं खूबसूरत गल इह लगी जी कि सरकार दा इक वारी फिर धन्नवाद है कि उन्होंने एक माफिया जिहड़ा ग्रांट माफिया उहदे तों पावर खो के आम बंदिआं नूं दे दित्ती है और जिहड़े दोस्त उत्थे एक भैन जी ने एक वीर जी ने एम जोहल ने बलबीर गुरम ने असीं उन्हां नूं सुनेहा देना चाहुंदे हां कि तुहाडे बारे असीं बहुत चंगीआं गल्लां सुणीआं होईआं ने सो सानूं आस है कि उन्हां चंगीआं गल्लां ते तुसीं पूरे उतरोंगे नितरोंगे सो साडी इह बेनती है जी उन्हां नूं दूजी गल दस्सो नां बारे नाम जी तुसी देखो जिहड़ी प्रेस रिलीस आई है ना न्यूज़ रिलीस में क्योंकि मैं कागज लियांदे ने नाल इहदे विच आपां नूं कनेडियन सद्या गया सो अद्धी एक साडी जित होई है इहनूं मैं अद्धी जित मानदा फिर पिछे साउथ एशियन हैरीटेज म्यूजियम हो गया ना फिर उत्थे थोड़ी शरारत भी है विच पूरा पढ़ो इहदा जी एंगेजमेंट लॉन्च्ड फॉर कनेडियंस ऑफ साउथ एशियन हैरीटेज म्यूजियम सो जदों असीं सरकार नूं बेनती कीती उह पहलां इत्थे साउथ एशियन हैरीटेज होणा सीगा मैं कहा जी तुसीं हुण हैरीटेजेस क्योंकि तुसी साडी सानू इधर डिल्यूट नहीं कर सकते डिमिनिश नहीं कर सकते क्योंकि हैरीटेजेस दे विच चलो इन्ना असीं खुश तां नहीं हैगे वैसे अच्छा पर फिर भी जिदा मैं हुण आपां पिछली बार भी मिले सी इस बार भी असीं रिपीट करदे आ कि जिहड़ी साउथ एशियन टर्म आ उह साडे लई पंजाबियां लई सिखां लई दोवां लई इस रेसिस रिडक्टिव रिप्रेसिव टर्म है ते सानू शब्द गाल वर्गा लगदा है सो हो सकता किसी नूं सुनन नूं वधिया ना लगे पर असीं बेनती ये कर रहे हैं कि जे सानू यह गाल वर्गा लगता छोटी जी बेनती है सानू गाल ना कढ़ो ये तो मन्नी जा सकती है ना गल बाकी 8 मुल्कां दा एक म्यूजियम बनण बारे की ख्याल आ मेरा ख्याल जी जिहड़ी प्रोविंशियल सरकार उन्हें हत्थ बन्ने हुए ने सो जिहड़ी यह डायरेक्शन है वैसे साउथ एशियन टर्म की जिहड़ी डेफिनेशन आ लीगल आ जां ऑपरेशनल आ यह फैडरल गवर्नमेंट तो आनी चाहिए आ सेंसस ब्यूरो तो आनी चाहिए आ कि उत्थे जदों आपां टिक मार करदे आ साडी पछाण की हुंदी आ सो मेरा ख्याल इन्हां दे हत्थ बन्ने हुए ने सो इस करके जे आपां इन्हां नाल गल करदे हो कहिंदे असीं गल तुहाडी समझदे आ पर इहनूं अप्लाई करन च थोड़ी जिही दिक्कत है नहीं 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 अप्लाई करन च दिक्कत इस करके नहीं होनी चाहिए क्योंकि इहदे पिछे एक बड़ी सॉलिड आर्गूमेंट आ जी सर साहब जी जी बी जिहड़े कल्चरल बैरियर्स ने वो वक्रे वक्रे ने जी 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 हुण इह क्यों नहीं करदे भी बई सिखां दा ते बुल्गारिया म्यूजियम जी जी इह भी ना रख सकदे क्योंकि बुल्गारिया दी कल्चर दा सिख कल्चर नाल कोई तअल्लुक नहीं है जी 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 इसे तरीके नाल श्रीलंका दा नेपाल नाल या भूटान नाल कोई तअल्लुक नहीं है ਇਹੀ ਅਸੀਂ ਇਹ 8 ਡਿਫਰੈਂਟ ਕਲਚਰਸ ਨੂੰ ਇੱਕ ਛੱਤ ਹੇਠ ਲਿਆ ਕੇ ਆਪਸ ਵਿੱਚ ਕਿਤੇ ਘੱਟੋ ਕਲੇਸ਼ ਨਾ ਪੈ ਜਾਏ ਇਹੀ ਸਾਡੀ ਬੇਨਤੀ ਸ਼ੁਰੂ ਤੋਂ ਹੋ ਰਹੀ ਹੈ ਜੀ ਕਿ ਅਗੇਨ ਆਪਾਂ ਉਸ ਟਰਮ 'ਤੇ ਵਾਪਸ ਜਾਂਦੇ ਹਾਂ ਜਦੋਂ ਤੁਸੀਂ ਸਾਨੂੰ ਇਹ ਲਕਬ ਦਿੰਦੇ ਹੋ ਸਾਊਥ ਏਸ਼ੀਅਨ ਇਹਦੇ ਵਿੱਚ ਜਿਹੜੀ ਕੌਮ ਦਾ ਜ਼ੋਰ ਚੱਲ ਗਿਆ ਆਪਾਂ ਨੂੰ ਪਤਾ ਕਿਹੜੀ ਕੌਮ ਦਾ ਜ਼ੋਰ ਚੱਲਣਾ ਆ ਜਾਂ ਕਿਹੜੇ ਖਿੱਤੇ ਤੋਂ ਜਿਹੜੇ ਲੋਕਾਂ ਦਾ ਜ਼ੋਰ ਚੱਲਣਾ ਆ ਸੋ ਜਿਹੜੇ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਆਪਾਂ ਜਿਹੜੇ ਪੰਜਾਬੀ ਮੂਲਦੇ ਹਾਂ ਸਿੱਖ ਮੂਲਦੇ ਹਾਂ ਸਾਡਾ ਇਹ ਫਰਜ਼ ਬਣਦਾ ਆ ਕਿ ਈਵਨ ਜਿਹੜਾ ਘੱਟ ਗਿਣਤੀ ਵਿਦਨ ਦੈਟ ਹਾਇਰਆਰਕੀ ਆ
ਅਸੀਂ ਉਹਦਾ ਖਿਆਲ ਰੱਖੀਏ ਸੋ ਜਿਹੜਾ ਟ੍ਰਿਨੀਡੈਡ ਤੋਂ ਆਇਆ ਹੋਇਆ ਜਿਹੜਾ ਫਿਜੀ ਤੋਂ ਆਇਆ ਹੋਇਆ ਹੁਣ ਉਹਨਾਂ ਦੀ ਗਿਣਤੀ ਕਿੰਨੀ ਹੋਏਗੀ ਪੰਜਾਬੀਆਂ ਦੀ ਸਿੱਖਾਂ ਦੀ ਸਾਡੇ ਹਿੰਦੂ ਵੀਰ ਨੇ ਸਾਡੇ ਮੁਸਲਮਾਨ ਭਰਾ ਨੇ ਸਾਡੇ ਕ੍ਰਿਸਚਨ ਭਰਾ ਨੇ ਜਿਹੜੇ ਸਾਊਥ ਏਸ਼ੀਅਨ ਇਹ ਟਰਮ ਦੇ ਵਿੱਚ ਆਉਂਦੇ ਨੇ ਜਿਹੜੇ ਛੋਟੇ ਮੁਲਕਾਂ ਵਾਲੇ ਛੋਟੀ ਗਿਣਤੀ ਵਾਲੇ ਉਹ ਆਪਣੇ ਆਪ ਨੂੰ ਲਤਾੜਿਆ ਹੋਇਆ ਸਮਝਣਗੇ ਇਹ ਆਪਾਂ ਨੂੰ ਮੰਨਣਾ ਪੈਣਾ ਇਹ ਸੋ ਜੇ ਆਪਾਂ ਇਹ ਸਮਝਦੇ ਹਾਂ ਇਸ ਗੱਲ ਨੂੰ ਫਿਰ ਆਪਾਂ ਇੱਕ ਹਿਸਟੋਰੀਕਲ ਬਲੰਡਰ ਨਾ ਕਰੀਏ ਮੈਂ ਹੁਣ ਤੁਹਾਡੇ ਕੋਲ ਨਾਮ ਲੈਣ ਲੱਗਾ ਕਿ ਐਸ ਐਫ ਯੂ ਦੇ ਪ੍ਰੋਫੈਸਰ ਡੋਮ ਸੀਗੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਜਦੋਂ ਵਾਸ ਸੈਂਟਰ 'ਤੇ ਗੈਦਰਿੰਗ ਹੋਈ ਸੀ ਮੈਂ ਕਿਹਾ ਬੈਗਿੰਗ ਯੂ ਡੋਂਟ ਡੂ ਦਿਸ ਹਿਸਟੋਰੀਕਲ ਬਲੰਡਰ ਉਹ ਕਹਿੰਦੇ ਆਪਾਂ ਕਿਤੇ ਬਹਿ ਕੇ ਗੱਲ ਕਰਾਂਗੇ ਔਰ ਮੈਂ ਵੈਸੇ ਉਹਨਾਂ ਤੋਂ ਮਾਫ਼ੀ ਚਾਹੁੰਦਾ ਮੈਨੂੰ ਉਹਨਾਂ ਦਾ ਨਾਮ ਲੈਣਾ ਪਿਆ ਜੇ ਤੁਹਾਨੂੰ ਪੁੱਛਿਆ ਜਾਏ ਤੁਸੀਂ ਕੀ ਨਾਂ ਸੁਜੈਸਟ ਕਰੋਗੇ ਦੇਖੋ ਜੀ ਮੇਰੇ ਕੋਲ ਮੈਂ ਨਾਮ ਵੀ ਤੁਹਾਨੂੰ ਦੱਸਦਾ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਪਾਵਰ ਆਮ ਬ੍ਰਿਟਿਸ਼ ਕੋਲੰਬੀਅਨ ਦੇ ਹੱਥ ਜਾਵੇ ਕੰਸਲਟੇਸ਼ਨ ਹੋ ਰਹੀਆਂ ਨੇ ਦੇਤੀ ਮਿਨਿਸਟਰ ਜੀ ਜੀ ਮੈਂ ਚਾਹਾਂਗਾ ਇਹਦਾ ਨਾਮ ਵਿਰਾਸਤ ਰੱਖਿਆ ਜਾਵੇ ਵਿਰਸਾ ਰੱਖਿਆ ਜਾਵੇ ਸਾਂਝਾ ਰੱਖਿਆ ਜਾਵੇ ਇੱਕ ਰੱਖਿਆ ਜਾਵੇ ਕਿਉਂਕਿ ਉਸ ਖਿੱਤੇ ਦੀਆਂ ਜਿਹੜੀਆਂ ਲੈਂਗੁਏਜਿਸ ਨੇ ਉਹ 'ਚ ਫਾਰਸੀ ਹੈ ਉਹ 'ਚ ਸੰਸਕ੍ਰਿਤ ਹੈ ਉਹਦੇ 'ਚ ਪੰਜਾਬੀ ਹੈ ਗੁਜਰਾਤੀ ਹੈ ਕੋਈ ਇੱਦਾਂ ਦਾ ਲਫ਼ਜ਼ ਜ਼ਰੂਰ ਹੋਏਗਾ ਜਿਹੜਾ ਸਾਰਿਆਂ ਨੂੰ ਸਮਝ ਲੱਗ ਸਕੇ ਸੋ ਕੈਨੇਡਾ ਦੀ ਇਸ ਖੂਬਸੂਰਤ ਧਰਤੀ ਤੇ ਕਿ ਸਾਡੀਆਂ ਜ਼ਬਾਨਾਂ ਬਹੁਤ ਗਰੀਬ ਨੇ ਔਰ ਇਹ ਸਾਡੇ ਆਪਣੇ ਆਪ ਤੇ ਕਾਲਕ ਪੋਤਣ ਵਾਲੀ ਗੱਲ ਹੋਏਗੀ ਔਰ ਜੇ ਕੋਈ ਸਰਕਾਰ ਨੇ ਹੁਣ ਤੁਹਾਨੂੰ ਪੁੱਛਣਾ ਕਿ ਇਹਦਾ ਨਾਂ ਕੀ ਰੱਖੋ ਆਮ ਬੰਦਿਆਂ ਨੂੰ ਪਰ ਜੇ ਕੋਈ ਸ਼ਰਾਰਤ ਕਰਕੇ 10 ਕਾਲਾਂ ਤੁਹਾਨੂੰ ਕਰਾਉਂਦਾ ਆ ਕਹਿੰਦਾ ਜੀ ਇਹਦਾ ਸਾਊਥ ਏਸ਼ੀਅਨ ਰੱਖੋ ਅਤੇ ਅਸੀਂ ਉਹਦੀ ਕੁੱਤੇ ਖਾਣੀ ਬਹੁਤ ਕਰਾਂਗੇ ਔਰ ਕੁੱਤੇ ਖਾਣੀ ਮੈਂ ਲਫ਼ਜ਼ ਮੇਤੋਂ ਕਹਿਣਾ ਚਾਹੁੰਦਾ ਕਿਉਂਕਿ ਸਾਡੀ ਗੁਰਬਾਣੀ 'ਚ ਵੀ ਲਿਖਿਆ ਹੋਇਆ ਰਾਜੇ ਸ਼ੀਹੀ ਮੁਕੱਦਮ ਕੁੱਤੇ ਸੋ ਇਸ ਕਰਕੇ ਅਸੀਂ ਲਫ਼ਜ਼ ਵਰਤਿਆ ਹੈ ਖੈਰ ਆਪਾਂ ਇਸ ਤੋਂ ਗੁਰੇਜ਼ ਕਰੀਏ ਜੀ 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 ਸਭਿਕ ਲੈਂਗੁਏਜ ਹੀ ਵਰਤੀ ਜੀ ਤਾਂ ਹੀ ਮੈਂ ਗੁਰਬਾਣੀ ਦੀ ਕੋਟ ਦਿੱਤੀ ਹੈ ਆਪਾਂ ਬਾਕੀ ਹੋਰਾਂ ਲੋਕਾਂ ਦੀ ਵੀ ਓਪੀਨੀਅਨ ਸੁਣ ਲਈਏ ਹਾਏ ਸੁੱਖ ਲਾਈਨ 4 ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਕੀ ਖਿਆਲ ਆ ਭਾਜੀ ਗੱਲ ਤਾਂ ਉਹੀ ਹੈ ਵੀ 8 ਮੁਲਕਾਂ ਨੂੰ ਵਿੱਚ ਐਡ ਕਰਕੇ ਪੋਲੀਟੀਕਲੀ ਤਾਂ ਇਹੀ ਸਮਝ ਆਉਂਦਾ ਵੀ ਇਹਨਾਂ ਨੇ ਜਾਣ ਕੇ ਗੇਮ ਪਾਈ ਆ ਪਾਉਣਾ ਤਾਂ ਇਹਨਾਂ ਨੇ ਭਚੀਕੜੀ ਆ ਵੀ ਆਪੇ ਹੀ ਲੜ ਲੜਕੇ ਇਹ ਆਪੇ ਕੁਛ ਨਾ ਕੁਛ ਕਰ ਲੈਣਗੇ ਆਪਾਂ ਚਾਹ ਨਾ ਬਾਕੀ ਐਂਡ ਆਫ ਦਾ ਡੇ ਜੇ ਅੱਜ ਦੀ ਡੇਟ ਤੇ ਦੇਖਿਆ ਜਾਵੇ ਤਾਂ ਕਰੰਟ ਲੋੜਾਂ ਕੀ ਨੇ ਵੀ ਰੋਟੀ ਖਾਣ ਨੂੰ ਪੈਸਾ ਨੀ ਤੇ ਪ੍ਰਾਇਓਰਿਟੀ ਕੀ ਆ ਹਨਾ ਹੋਸਪਿਟਲ ਚਾਹੀਦਾ ਆ ਕੀ ਚਾਹੀਦਾ ਨਾਮ ਤਾਂ ਹੁਣ ਮੈਂ ਕੋਈ ਸੁਜੈਸਟ ਨਹੀਂ ਕਰੂੰਗਾ ਪਰ ਗੱਲ ਇਹ ਹੈ ਵੀ ਜਿੰਨਾ ਪੈਸਾ ਉੱਥੇ ਲਾਉਣਾ ਆ ਕਿ ਓਨਾ ਪੈਸਾ ਲਾ ਕੇ ਅੱਜ ਦੀ ਡੇਟ ਦੇ ਵਿੱਚ ਕੁਛ ਐਸਾ ਕੀਤਾ ਜਾ ਸਕਦਾ ਵੀ ਆਮ ਲੋਕਾਂ ਦੀ ਹਰੇਕ ਕਮਿਊਨਿਟੀ ਦੀ ਹੋਸਪਿਟਲ ਚ ਕੋਈ ਵੀ ਆ ਜਾਵੇ ਕੋਈ ਵੀ ਚਲੇ ਜਾਵੇ ਹਰੇਕ ਦੀ ਪੁੱਛ ਹੋਊਗੀ ਹਰੇਕ ਦਾ ਇਲਾਜ ਹੋਊਗਾ ਜਿਹੜਾ ਮਰਜ਼ੀ ਨਾਮ ਰੱਖ ਲੈਣ ਮਿਊਜ਼ੀਅਮ ਬਣਾ ਦੇਣਾ ਇਹਨਾਂ ਨੇ ਟਿਕਟ ਲਾ ਦੇਣੀਆਂ 20-50-100 ਬੰਦੇ ਜਾਊਗੇ ਦੇਖੂਗੇ ਐਂਡ ਆਫ ਦਾ ਡੇ ਖਰਚੇ ਦਾ ਘਰ ਤੇ ਕਮਾਈ ਦਾ ਘਰ ਬਾਕੀ ਸਿਆਣੇ ਜ਼ਿਆਦਾ ਜਾਣਦੇ ਨਾ ਤੁਸੀਂ ਕੋਈ ਸੁਜੈਸਟ ਕਰਨਾ ਚਾਹੁੰਦੇ ਹੋ ਨਾ ਕੋਈ ਨੀ ਸੁਜੈਸਟ ਕਰਨਾ ਚਾਹੁੰਦਾ ਪਰ ਸਿੰਘ ਸਾਹਿਬ ਇੱਕ ਮੈਂ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਥੋੜੇ ਚਿਰ ਪਹਿਲਾਂ ਨਾ ਕਾਲਰ ਇੱਕ ਗੱਲ ਕਹਿ ਕੇ ਗਏ ਸੀ ਮੈਂ ਚਾਹੁੰਦਾ ਤੁਸੀਂ ਉਹਦੇ ਤੇ ਗੌਰ ਕਰੋ ਤੁਸੀਂ ਸਿੰਘ ਸਾਹਿਬ ਇਲੈਕਸ਼ਨ ਦਾ ਪਲਾਨ ਕਰੋ ਮਾਈਕ੍ਰੋਫੋਨ ਤੇ ਬੈਟਰ ਹਾਂ ਤੁਹਾਡੇ ਜ਼ਿਆਦਾ ਮੇਰਾ ਖਿਆਲ ਆ ਇੱਥੋਂ ਆਪਾਂ ਕੰਮ ਕਰ ਸਕਦੇ ਹਾਂ ਜਿੰਨਾ ਤੁਸੀਂ ਲੋਕਾਂ ਦੀਆਂ ਗੱਲਾਂ ਸੁਣਦੇ ਹੋ ਨਾ ਮੇਨ ਗੱਲ ਇਹ ਆ ਵੀ ਬੰਦਾ ਵਿੱਚ ਵਿਚਰਦਾ ਕਿੰਨਾ ਹੁਣ ਲੋਕਾਂ ਦੀ ਪ੍ਰੋਬਲਮ ਕੀ ਆ ਕੋਈ ਸੁਣਦਾ ਹੀ ਨਹੀਂ ਕੋਈ ਲੀਡਰ ਨਹੀਂ ਸੁਣਦਾ ਕੋਈ ਕੁਛ ਨਹੀਂ ਸੁਣਦਾ ਐਂਡ ਆਫ ਦਾ ਡੇ ਵਧੀਆ ਐਂਟਰਪ੍ਰੀਨਿਓਰ ਉਹੀ ਹੁੰਦਾ ਆ ਜਿਹੜਾ ਆਮ ਲੋਕਾਂ ਦੇ ਵਿੱਚ ਵੜ ਕੇ ਆਮ ਲੋਕਾਂ ਦੀਆਂ ਪ੍ਰੋਬਲਮਾਂ ਸੁਣਦਾ ਆ ਤੇ ਸਾਨੂੰ ਲੱਗਦਾ ਕਿ ਤੁਸੀਂ ਮਤਲਬ ਕਿਤੇ ਨਾ ਕਿਤੇ ਉਹਦੇ ਵਿੱਚ ਢੁੱਕਦੇ ਹੋ ਬਾਕੀ ਜਿੱਦਾਂ ਤੁਹਾਨੂੰ ਵਧੀਆ ਲੱਗੇ ਮਿਹਰਬਾਨੀ ਥੈਂਕ ਯੂ ਬਾਕੀ ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਸਾਡੇ ਸਾਰੇ ਸੁਣਨ ਵਾਲਿਆਂ ਨਾਲ ਵੀ ਅਤੇ ਤੁਹਾਡੇ ਨਾਲ ਵੀ ਸਵਰ ਬਹਾਦਰ ਵੀ ਜਿਹੜਾ ਚੀਨ ਵਾਲਾ ਮਿਊਜ਼ੀਅਮ ਵੀ ਬਣਿਆ 60 million ਦਾ 21,000 ਸਕੁਅਰ ਫੁੱਟ ਦਾ ਜਿਹੜਾ ਚੱਲ ਰਿਹਾ ਹੁਣ ਉਹ ਵੀ ਚੀਨ ਦਾ ਹੀ ਮਿਊਜ਼ੀਅਮ ਹੈ ਜੇ ਉਹ ਚੀ ਉਹ ਮਿਊਜ਼ੀਅਮ ਦੇ ਵਿੱਚ ਤਿੱਬਤ ਆ ਨਾਲ ਤਾਇਵਾਨ ਤਿੱਬਤ ਕਿਉਂਕਿ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਤਾਂ ਆਪਸ ਵਿੱਚ ਬਣਦੀ ਨਹੀਂ ਪਰ ਲੋਕਾਂ ਦੀ ਤਾਂ ਆਪਸ ਵਿੱਚ ਬਣਦੀ ਆ ਤਾਇਵਾਨ ਦੇ ਲੋਕ ਚੀਨ ਦੇ ਲੋਕਾਂ ਦੇ ਦੁਸ਼ਮਣ ਨਹੀਂ ਹਨ ਸੋ ਇਹ ਜੇ ਕਿਤੇ ਉਹ ਕਹਿੰਦੇ ਵੀ ਇਹ ਤਾਇਵਾਨ ਤਿੱਬਤ ਚੀਨ ਸਾਊਥ ਈਸਟ ਏਸ਼ੀਆ ਮਿਊਜ਼ੀਅਮ ਆ ਫਿਰ ਬਰਦਾਸ਼ਤ ਕਰ ਲੈਂਦੇ ਉਹਨਾਂ ਦਾ ਮੇਅਰ ਚੀਨਾ ਬਣਾਇਆ ਹੋਇਆ ਉਹਦਾ
उन्होंने सिर्फ ओदा नाम लाया चाइनीज म्यूजियम क्योंकि चाइनीज नु रिप्रेजेंट करदे आ चाइनीज कल्चर नु रिप्रेजेंट करदे चाइनीज बोलियां ने जड़ियां उन्होंने दी उन्होंने रिप्रेजेंट करदे आ सो ए मेरा ख्याल सिखण वाली गल है मिनिस्टर लई भी एडवाइजर्स लई भी कि इन्ने मुल्कां दा मिलगोबा बनाउणा शायद ये मुनासिब ना होवे जी जे उस म्यूजियम दा नाम जिदा तुसीं जिक्र कीता ना कि ईस्ट एशिया म्यूजियम हो जांदा फिर असीं कहना सी भी इस मुल्क दा कानून कायदा इह आ कि खित्तियां नूं इकट्ठा करके रख्या जांदा फिर सानूं कोई तकलीफ नहीं होनी सी पर जदों गल साडी आइडेंटिटी दी आउंदी आ रौला असीं फिर भी पाउणा सी कि आवें सिख कनेडियन पंजाबी कनेडियन पर म्यूजियम दी जदों हवाले तों आपां गल करदे आ जे सारे खित्तियां दे सांझे बणने आ फिर सानूं कंप्लेंट नहीं होनी सी पर बणिया नहीं पर बणिया नहीं जी ओह सर अमरीक सिंह सत श्री अकाल ਜੀ ਐਕਚੁਅਲੀ ਹੈ ਨਾ ਇਹ ਜਿਹੜੇ ਪੋਲੀਟੀਸ਼ਨ ਹੈ ਕੈਨੇਡੀਅਨ ਪੋਲੀਟੀਸ਼ਨ ਉਹ ਸਾਡੀ ਰਮਜ ਨੂੰ ਸਮਝ ਗਏ ਹੋ ਉਹ ਸਮਝ ਗਏ ਹੋ ਸਾਡੇ ਦਿਮਾਗਾਂ ਨੂੰ ਵੀ ਅਸੀਂ ਚਾਹੁੰਦੇ ਕੀ ਆ ਹੁਣ ਲੋੜ ਤਾਂ ਸਾਨੂੰ ਹੈਗੀ ਹੋਸਪਿਟਲ 'ਚ ਸਾਡੇ ਬੱਚੇ ਪੋਰਟੇਬਲ ਕਲਾਸਰੂਮ 'ਚ ਪੜ੍ਹਦੇ ਆ ਪਰ ਅਸੀਂ ਖੁਸ਼ ਕਿਸ ਚੀਜ਼ ਨਾਲ ਹੋ ਜਾਣਾ ਖੁਸ਼ ਅਸੀਂ ਮਿਊਜ਼ੀਅਮ 'ਚ ਹੋ ਜਾਣਾ ਮਿਊਜ਼ੀਅਮ 'ਚ ਪਹਿਲਾਂ ਤਾਂ ਬਹੁਤ ਸਾਰੀ ਪੈਸਾ ਲੱਗਣਗਾ ਲੱਗੂਗਾ ਫਿਰ ਉਹਦੀ ਮੇਨਟੇਨੈਂਸ ਫਿਰ ਉਹਨੂੰ ਸਾਨੂੰ ਸਾਂਭ ਸੰਭਾਲਣ 'ਤੇ ਵੀ ਖਰਚਾ ਆਊਂਗਾ ਹੁਣ ਜਦ ਕਿ ਜੇ ਸਾਨੂੰ ਹੋਸਪਿਟਲ ਮਿਲੇ ਜਾਂ ਸਕੂਲ ਮਿਲੇ ਉਹ ਸਾਡਾ ਪ੍ਰੋਬਲਮ ਸੋਲਵ ਹੋ ਸਕਦੀਆਂ ਉਹਦੇ ਨਾਲ ਨਾ ਕਿ ਮਿਊਜ਼ੀਅਮ ਨਾਲ ਹੁਣ ਵੋਟਾਂ ਦੇ ਲਾਗੇ ਪਤਾ ਆ ਗਿਆ ਅੱਜ ਹੁਣ ਕਈ ਲੋਕਾਂ ਦੀ ਸੋਰੀ ਮੇਰੇ ਨਾਲ ਬਹੁਤ ਸਹਿਮਤ ਨਹੀਂ ਹੋਣਗੇ ਕਿ ਸਿੱਖ ਭਾਈਚਾਰੇ ਦੇ ਨਾਮ ਤੇ ਮਿਊਜ਼ੀਅਮ ਦਾ ਨਾਮ ਰੱਖਿਆ ਜਾਣਾ ਚਾਹੀਦਾ ਕੱਲ ਨੂੰ ਹਿੰਦੂ ਮੁਸਲਿਮ ਕ੍ਰਿਸਚਨ ਬਹੁਤ ਸਾਰੇ ਫਿਰ ਇਸ ਹਿਸਾਬ ਨਾਲ ਹੋਸਪਿਟਲ ਇੱਕੋ ਹੀ ਰਹਿਣ ਦੋ ਮਿਊਜ਼ੀਅਮ 15-20 ਬਣਾ ਦੋ ਸਰੀ ਚ ਜਾਂ ਬੀਸੀ ਚ ਕਿਤੇ ਵੀ ਹੈ ਨਾ ਫਿਰ ਆਉਣ ਵਾਲੇ ਬੱਚੇ ਉਹ ਮਿਊਜ਼ੀਅਮ ਨਹੀਂ ਸੰਭਾਲਣਗੇ ਕਿਉਂਕਿ ਉਹਨਾਂ ਤੋਂ ਐਜੂਕੇਸ਼ਨ ਨਹੀਂ ਹੋਣੀ ਹੈਲਥ ਨਹੀਂ ਹੋਣੀ ਜੇ ਅਸੀਂ ਐਜੂਕੇਸ਼ਨ ਤੇ ਹੈਲਥ ਅਡੋਪਟ ਕਰ ਲਵਾਂਗੇ ਵਧੀਆ ਸਿਸਟਮ ਫਿਰ ਤਾਂ ਬੱਚੇ ਵੀ ਸਾਡੇ ਮਿਊਜ਼ੀਅਮ ਗਾਹ ਬਣਾ ਸਕਦੇ ਜਾਂ ਉਹਨਾਂ ਮੇਨਟੇਨ ਕਰ ਸਕਦੇ ਆ ਨਹੀਂ ਤਾਂ ਜਿਹੜੇ ਬਣਾਉਣਗੇ ਉਹ ਵੀ ਇਹੀ ਹਾਲ ਹੋਣਾ ਜੀ ਜਿੱਦਾਂ ਹੁਣ ਇੱਥੇ ਬੈਂਕੂਵਰ 'ਚ ਹੋ ਜਾਂਦਾ ਕੋਈ ਡੈਮੇਜ ਕਰ ਜਾਂਦਾ ਕੰਮ ਕਰ ਤਾਂ ਮਾਜ਼ੂ ਦੀ ਯਾਦ ਵਿੱਚ ਨਾ ਕਦੇ ਕੋਈ ਕੁਛ ਉਹਨੂੰ ਡੈਮੇਜ ਕਰ ਜਾਂਦਾ ਫਿਰ ਜਾਂ ਤਾਂ ਅਸੀਂ ਮਿਨਿਸਟਰ ਕੋਲ ਸੋਰੀ ਫੀਲ ਕਰਵਾਉਂਦੇ ਹਾਂ ਜਾਂ ਉਹਦੀ ਦੁਬਾਰਾ ਦੀ ਰਿਪੇਅਰ ਕਰਵਾ ਦਿੰਦੇ ਹਾਂ ਮੇਰੇ ਹਿਸਾਬ ਨਾਲ ਜੋ ਪੰਜਾਬ 'ਚ ਵਿਰਾਸਤ ਆ ਸਾਡੇ ਕੋਲ ਉਹਨੂੰ ਸਾਂਭ ਲਿਆ ਜਾਵੇ ਬੱਚਿਆਂ ਨੂੰ ਉਹਨਾਂ ਨੂੰ ਦਿਖਾ ਲਿਆ ਜਾਵੇ ਉਹ ਬਹੁਤ ਆ ਤੇ ਮਿਊਜ਼ੀਅਮ ਦੀ ਜਗ੍ਹਾ ਸਾਨੂੰ ਹੋਸਪਿਟਲ ਤੇ ਸਕੂਲ ਚਾਹੀਦੇ ਆ ਥੈਂਕ ਯੂ ਇੱਕ ਅਨੋਨਮਸ ਕਾਲਰ ਨੇ ਲਾਈਨ 5 ਹਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਮੈਂ ਕਾਫੀ ਨਾਂ ਸੁਣੇ ਆ ਵੱਖਰੇ ਵੱਖਰੇ ਆਪਾਂ ਆਪਣੇ ਆਪ ਨਾਲ ਲਿੰਕ ਕਰੀ ਜਾਂਦੇ ਹਰ ਚੀਜ਼ ਨੂੰ ਪਰ ਅਸੀਂ ਲਿੰਕ ਇੱਕ ਚੀਜ਼ ਨੂੰ ਬਹੁਤੀਆਂ ਚੀਜ਼ਾਂ ਨਾਲ ਕਰਨਾ ਆ ਤੇ ਮੇਰਾ ਨਾਂ ਜਿਹੜਾ ਚੂਜ਼ ਕੀਤਾ ਹੈਗਾ ਆਲ ਸਟਾਰ ਬੀ ਸੀ ਮਿਊਜ਼ੀਅਮ ਇਹ ਜਿਹੜਾ ਆ ਸਾਰਿਆਂ ਦੇ ਵਿੱਚ ਨਾਲੇ ਤਾਂ ਸਾਰੇ ਇਨਵੋਲਵ ਹੋ ਜਾਂਦੇ ਆ ਆਪਾਂ ਆਲ ਸਟਾਰ ਬੀ ਸੀ ਮਿਊਜ਼ੀਅਮ ਜਾਂ ਆਲ ਸਟਾਰ ਬੀ ਸੀ ਮਿਊਜ਼ੀਅਮ ਜਾਂ ਆਲ ਸਟਾਰ ਬੀ ਸੀ ਹੈਰੀਟੇਜ ਕਰ ਸਕਦੇ ਹਾਂ ਕੁਛ ਆਪਾਂ ਤਾਂ ਪਰ ਮਿਊਜ਼ੀਅਮ ਜ਼ਿਆਦਾ ਬੈਟਰ ਲੱਗਦਾ ਹੈਗਾ ਆਲ ਸਟਾਰ ਮਿਊਜ਼ੀਅਮ ਥੈਂਕ ਯੂ ਰੈਡ ਐਫ ਐਮ ਸੁਣ ਰਹੇ ਤੁਸੀਂ 89.1 ਅਤੇ 93.1 ਸੀ ਕਿਊ ਆਈ ਈ ਇਸ ਵੇਲੇ 10:42 ਹੋਏ ਨੇ ਮੈਂ ਕੁਛ ਕਾਲਾਂ ਹੀ ਹੋਰ ਲੈ ਸਕਦਾ ਬਹੁਤ ਸਾਰੇ ਕਾਲਰ ਨੇ ਜਿਹੜੇ ਗੱਲ ਕਰਨਾ ਚਾਹੁੰਦੇ ਆ ਸਰ ਕੁਲਦੀਪ ਸਿੰਘ ਸੇਖੋਂ ਜੀ ਭਾਈ ਜੀ ਸਤਿ ਸ਼੍ਰੀ ਅਕਾਲ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਜਿਹੜੇ ਭੰਡਾਲ ਸਾਹਿਬ ਸੀਗੇ ਉਹਨਾਂ ਨੇ ਇੱਕ ਗੱਲ ਕੀਤੀ ਸੀਗੀ ਜਿਹੜੀ ਕੈਨੇਡੀਅਨ ਸੈਂਸਸ ਆ ਉਹਨੂੰ ਫਾਲੋ ਕਰਨਾ ਚਾਹੀਦਾ ਇਹਨਾਂ ਨੂੰ ਉਹਦੇ ਵਿੱਚ 1.5 ਮਿਲੀਅਨ ਪੰਜਾਬੀ ਹੋਰ ਜੋੜ ਲੈਣੇ ਚਾਹੀਦੇ ਆ ਜਿਹੜੇ ਪਿਛਲੇ 3-4 ਸਾਲਾਂ ਚ ਆਏ ਆ ਸੈਂਸਸ ਪਹਿਲਾਂ ਨਹੀਂ ਹੋਈ ਨਾਂ ਕੀ ਰੱਖਣਾ ਜੀ ਤੁਸੀਂ ਨਾਂ ਇਹਦਾ ਜੀ ਮੇਰੇ ਹਿਸਾਬ ਨਾਲ ਪੰਜਾਬੀ ਮਿਊਜ਼ੀਅਮ ਰੱਖਣਾ ਚਾਹੀਦਾ ਜਿਹਦੇ ਵਿੱਚ ਹਿੰਦੂ ਵੀ ਆ ਜਾਣਗੇ ਸਿੱਖ ਵੀ ਆ ਜਾਣਗੇ ਕ੍ਰਿਸਚਨ ਵੀ ਆ ਜਾਣਗੇ ਪਾਕਿਸਤਾਨੀ ਮੁਸਲਮਾਨ ਵੀ ਆ ਜਾਣਗੇ ਜੇ ਹੁਣ ਚਾਈਨਾ ਦਾ ਇਹਨਾਂ ਨੇ ਰੱਖਿਆ ਇਹਨਾਂ ਨੇ ਨੌਰਥ ਆਪਣਾ ਏਸ਼ੀਆ ਦਾ ਰੱਖਿਆ ਨੀਗਾ ਇਹਨਾਂ ਨੇ ਚਾਈਨਾ ਦਾ ਰੱਖਿਆ ਹੁਣ ਉੱਥੇ ਏਸ਼ੀਆ ਦੇ ਹੋਰ ਕਿੰਨੇ ਮੁਲਕ ਹੈਗੇ ਆ ਇਹਨੂੰ ਸਦਰਨ ਏਸ਼ੀਆ ਦੇ ਵਿੱਚ ਐਡ ਕਰਕੇ ਮਤਲਬ ਇਹਦਾ ਇੱਕ ਖਿੱਤੇ ਦਾ ਬਣਾ ਤਾ ਫਿਰ ਯੂਰਪ ਦੇ ਵੱਖੋ ਵੱਖਰੇ ਕੰਟਰੀ ਉਹਨਾਂ ਦੀਆਂ ਵੱਖੋ ਵੱਖਰੀਆਂ ਲੈਂਗੁਏਜ ਆ ਡੱਚ ਆ ਜਰਮਨ ਆ ਫਰੈਂਚ ਆ ਬ੍ਰਿਟਿਸ਼ ਆ ਦੇਖੋ ਤੇ ਆਪਾਂ ਨੂੰ ਪਤਾ ਹੀ ਆ ਤੇ ਇਹ ਹੈ ਵੀ ਉਹਨਾਂ ਦੇ ਹੁਣ ਯੂਰਪ ਦਾ ਇਕੱਠੇ ਦਾ ਰੱਖ ਨਹੀਂ ਤੁਹਾਡੇ ਖਿਆਲ ਚ ਪੰਜਾਬੀ ਮਿਊਜ਼ੀਅਮ ਦਾ ਨਾਮ ਹੋਣਾ ਚਾਹੀਦਾ ਪੰਜਾਬੀ ਮਿਊਜ਼ੀਅਮ ਜਿਹੜੇ ਪੰਜਾਬੀ ਨੌਰਦਰਨ ਜਿਹੜਾ ਏਰੀਆ ਜਿੱਥੋਂ ਜ਼ਿਆਦਾ ਖਿੱਤੇ ਦੇ ਲੋਕ ਆ ਇੱਥੇ ਸੈਂਸਸ ਦੇ ਹਿਸਾਬ ਨਾਲ ਤੇ ਉਹਦੇ ਹਿਸਾਬ ਨਾਲ ਬਣਨਾ ਚਾਹੀਦਾ ਥੈਂਕ ਯੂ ਇੱਕ ਕਾਲਰ ਮੈਂ ਹੋਰ ਲੈ ਸਕਦਾ ਹਰਚੰਦ ਸਿੰਘ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜਿਹੜੇ ਸਾਡੇ ਇੰਡੀਆ ਤੋਂ ਲੋਕ ਪਹਿਲਾਂ ਆਏ ਸੀ ਨਾ ਉਹ ਯੂਨਾਈਟਿਡ ਇੰਡੀਆ ਤੋਂ ਆਏ ਸੀ ਉਹਦੇ ਵਿੱਚ ਸਿੱਖ ਹਿੰਦੂ ਮੁਸਲਮਾਨ ਈਸਾਈ ਸਭ ਸੀਗੇ ਜੋ ਤੁਸੀਂ ਪੜ੍ਹਦੇ ਹੋ ਗਦਰ ਦੇ ਜੋ ਵੀ ਉਹਨਾਂ ਨੇ ਹਮਲੇ ਮਾਰੇ ਆ
ਉਹਦੇ ਵਿੱਚ ਸਾਰੇ ਹੀ ਸੀਗੇ ਧਰਮ ਨਾਲ ਇਹਦਾ ਕੋਈ ਤਲਕ ਨਹੀਂ ਹੈ ਲੋਕਾਂ ਦਾ ਹੈਗਾ ਮੈਂ ਕਹੂੰਗਾ ਹੈਰੀਟੇਜ ਮਿਊਜ਼ੀਅਮ ਆਫ ਯੂਨਾਈਟਿਡ ਇੰਡੀਆ ਜੇ ਇਹ ਕਹਿ ਲਓ ਚਲੋ ਯੂਨਾਈਟਿਡ ਪਾਕਿਸਤਾਨ ਨੂੰ ਵਿੱਚ ਇਨਕਲੂਡ ਕਰ ਲੂਗਾ ਜਾਂ ਜਿਹੜੇ ਦੂਜੇ ਕੰਟਰੀ ਵੀ ਆ ਉਹ ਵੀ ਇੱਥੇ ਉੱਥੋਂ ਦੇ ਬਛਿੰਦੇ ਵੀ ਆਏ ਸੀਗੇ ਠੀਕ ਹੈ ਜੀ ਥੈਂਕ ਯੂ ਹੈਰੀਟੇਜ ਯੂਨਾਈਟਿਡ ਇੰਡੀਆ ਇਹਨਾਂ ਦਾ ਸੁਜੈਸ਼ਨ ਆ ਅਖੀਰ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਗੱਲਾਂ ਹੋਰ ਕਰਨੀਆਂ ਚਾਹੁੰਦਾ ਰਾਜ ਪੰਡਾਲ ਜੀ ਇੱਕ ਤਾਂ ਇਹ ਵੀ ਜਿਹੜਾ ਅੱਜ ਦੀ ਇਹ ਮਿਨਿਸਟਰ ਤਾਂ ਨਹੀਂ ਆ ਸਕੇ ਪਰ ਜਿਹੜੀ ਉਹਨਾਂ ਦੀ ਇਹ ਅੱਜ ਪ੍ਰੈਸ ਰਿਲੀਜ਼ ਆਈ ਆ ਇਹ ਕਾਫੀ ਕੁਛ ਕਹਿੰਦੀ ਆ ਇਹਦੇ ਵਿੱਚ ਉਹਨਾਂ ਨੇ ਰੇਸਿਜ਼ਮ ਨੂੰ ਵੀ ਮੇਰਾ ਖਿਆਲ ਆ ਟੈਕਲ ਕਰਨਾ ਇਹਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ ਇੱਕ ਲਾਈਨ ਕਿ ਰੇਸਿਜ਼ਮ ਨੂੰ ਟੈਕਲ ਕਰਨ ਲਈ ਵੀ ਉੱਥੇ ਡਿਸਕਸ਼ਨ ਹੋਏਗੀ ਜੀ ਜੀ ਉਹ ਮੇਬਲ ਐਲਮੋਰ ਪਾਰਲੀਮੈਂਟਰੀ ਜਿਹੜੇ ਸੈਕਰਟਰੀ ਨੇ ਫੋਰ ਐਂਟੀ ਰੇਸਿਸਮ ਇਨੀਸ਼ੀਏਟਿਵ ਉਹਨਾਂ ਦੀ ਕੋਟ ਹੈ ਜੀ ਕਿ ਬੀਇੰਗ ਐਂਟੀ ਰੇਸਿਸ ਐਂਡ ਕਨਫਰੰਟਿੰਗ ਬਿਗਟਰੀ ਇਨਵੋਲਵਸ ਮੋਰ ਦੈਨ ਜਸਟ ਐਕਨੋਲੋਜਿੰਗ ਆਰ ਡਿਫਰੈਂਸਿਸ ਸੋ ਇਹ ਉਹਨਾਂ ਨੇ ਜ਼ਿਕਰ ਕੀਤਾ ਆ ਸੋ ਜਦੋਂ ਆਪਾਂ ਇਹ ਦੇਖਦੇ ਹਾਂ ਫਿਰ ਮੇਰਾ ਧਿਆਨ ਇੱਕ ਬਰਨਬੀ 'ਚ ਐਗਜੀਬਿਸ਼ਨ 'ਤੇ ਚਲੇ ਜਾਂਦਾ ਜਿਹਦਾ ਨਾਮ ਓਵਰਕਾਸਟ ਆ ਉਹਦੇ ਵਿੱਚ ਦਰਸਾਇਆ ਤਾਂ ਇਹ ਗਿਆ ਕਿ ਐਂਟੀ ਰੇਸਿਸਟ ਰੈਲੀ ਹੋ ਰਹੀ ਹੈ ਰੇਸਿਜ਼ਮ ਦੇ ਖਿਲਾਫ ਹੋ ਰਹੀ ਹੈ ਚੰਗੀ ਗੱਲ ਪਰ ਜਦੋਂ ਉਹਨੂੰ ਅਸੀਂ ਘੋਖਿਆ ਉਹਦੇ 'ਚ ਸਾਨੂੰ ਇਹ ਪਤਾ ਲੱਗਾ ਕਿ ਉਸ ਐਗਜੀਬਿਸ਼ਨ ਦੇ ਵਿੱਚ ਫੈਡਰਲ ਗਵਰਨਮੈਂਟ ਦੀ ਫੰਡਿੰਗ ਹੋਈ ਆ ਕੁਛ ਐਮ ਪੀਜ਼ ਉੱਥੇ ਆਏ ਸੀ ਜਿਨ੍ਹਾਂ ਨੇ ਇਨੋਗਰੇਸ਼ਨ ਕੀਤੀ ਆ ਕੁਛ ਬਿਜ਼ਨਸਮੈਨ ਉਹਦੇ 'ਚ ਇਨਵੋਲਵ ਸੀਗੇ ਕੁਛ ਹੋਰ ਜਥੇਬੰਦੀਆਂ ਇਨਵੋਲਵ ਸੀਗੀਆਂ ਤੁਸੀਂ ਸਰਚ ਕਰ ਸਕਦੇ ਹੋ ਆਪ ਉਹਦੇ ਵਿੱਚ ਸਾਡੇ ਗੁਰੂ ਸਾਹਿਬ ਬਾਰੇ ਸਾਡੇ ਸਿੱਖਾਂ ਬਾਰੇ ਜੱਟਾਂ ਬਾਰੇ ਪੰਜਾਬੀਆਂ ਬਾਰੇ ਖਾਸਕਰ ਜੱਟਾਂ ਨੂੰ ਇਸ ਤਰ੍ਹਾਂ ਦਿਖਾਇਆ ਗਿਆ ਕਿ ਜਿਵੇਂ ਉਹਨਾਂ ਨੇ ਸਾਰਿਆਂ ਨਾਲ ਜ਼ੁਰਮ ਕੀਤੇ ਨੇ ਔਰ ਤੁਸੀਂ ਬੇਸ਼ੱਕ ਆਪਾਂ ਜੇ ਸਿੱਖੀ ਦੇ ਕੋਂਟੈਕਸਟ 'ਚੋਂ ਗੱਲ ਕਰੀਏ ਜਾਤ ਪਾਤ ਹੈ ਨਹੀਂ ਗੀ ਪਰ ਫਿਰ ਵੀ ਆਪਾਂ ਨੂੰ ਇਹ ਮੰਨਣਾ ਪਏਗਾ ਕਿ ਕਾਫੀ ਇੱਕ ਵੱਡਾ ਗਿਣਤੀ ਹੈ ਆਪਣੇ ਈਵਨ ਕੈਨੇਡਾ 'ਚ ਜਿਹੜੇ ਆਪਣੇ ਆਪ ਨੂੰ ਜੱਟ ਆਈਡੈਂਟੀਫਾਈ ਕਰਾਉਂਦੇ ਨੇ ਸੋ ਤੁਸੀਂ ਉਸ ਜਿਹੜਾ ਕਬੀਲਾ ਕਹਿ ਲਓ ਟ੍ਰਾਈਬ ਕਹਿ ਲਓ ਉਹਦੇ ਖਿਲਾਫ ਇੱਕ ਸਟੀਰੀਓਟਿਪੀਕਲ ਇੱਕ ਉਹਨੂੰ ਇੱਕ ਰੇਸਿਸ ਸਟੇਟਮੈਂਟ ਨਹੀਂ ਦੇ ਸਕਦੇ ਜਿਹੜਾ ਕਿ ਉਸ ਐਗਜੀਬਿਸ਼ਨ 'ਚ ਦਿੱਤਾ ਹੋਇਆ ਸੋ ਉਹਦੇ ਜਿਹੜੇ ਪ੍ਰਬੰਧਕ ਨੇ ਇਹ ਸਾਡੀ ਬੇਨਤੀ ਹੈ ਉਹਨਾਂ ਨੂੰ ਜਿਹੜੇ ਵੀ ਇਨਵੋਲਵ ਨੇ ਆਪਣਾ ਉਹਦੇ 'ਚੋਂ ਨਾਮ ਕਢਾ ਲਓ ਕਿਉਂਕਿ ਅਸੀਂ ਵਕੀਲਾਂ ਨਾਲ ਗੱਲ ਕੀਤੀ ਹੈ ਅਤੇ ਉਹ ਦੇਖ ਰਹੇ ਨੇ ਕਿ ਉਹ 'ਚ ਕੀ ਹੋ ਸਕਦਾ ਉਹ ਇੱਕ ਹੇਟ ਐਗਜੀਬਿਸ਼ਨ ਹੈ ਫੈਡਰਲੀ ਫੰਡਡ ਹੈ ਔਰ ਦੁੱਖ ਦੀ ਗੱਲ ਇਹ ਹੈ ਕਿ ਉਹਦੇ ਵਿੱਚ ਜਿਹੜੇ ਕਰਾਉਣ ਵਾਲੇ ਨੇ ਉਹ ਸਾਰੇ ਆਪਣੇ ਲੋਕ ਨੇ ਆਪਣੇ ਤੋਂ ਭਾਵ ਜਿਹੜੇ ਆਪਣੇ ਆਪ ਨੂੰ ਆਪਣਾ ਟਰਮ ਕਹਿੰਦੇ ਨੇ ਵੀ ਯਾਰ ਆਪਣਾ ਹੈ ਨਾ ਸੋ ਜਦੋਂ ਮੈਂ ਸਰਕਾਰ ਵੱਲੋਂ ਦੇਖਦਾ ਸਰਕਾਰ ਦੀ ਹਮੇਸ਼ਾ ਹੀ ਕੋਸ਼ਿਸ਼ ਬੜੀ ਸੁਹਿਰਦ ਹੁੰਦੀ ਹੈ ਕਿ ਐਗਜੀਬਿਸ਼ਨ ਕਰਾਤੀ ਪਰ ਹੁਣ ਸੇਮ ਆਪਣੇ ਮਿਊਜ਼ੀਅਮ 'ਚ ਹੋਇਆ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਇਹ ਤੁਸੀਂ ਸਾਊਥ ਏਸ਼ੀਅਨ ਟਰਮ ਕਿੱਥੋਂ ਦਿੱਤੀ ਹੈ ਉਹਦੇ ਵਿੱਚ ਜਿਹੜੇ ਇੱਕ ਕੰਧ ਬਣ ਕੇ ਐਡਵਾਈਜ਼ਰ ਖੜ੍ਹੇ ਹੋਏ ਨੇ ਆਪਣੇ ਐਮ ਜੋਹਲ ਅਤੇ ਬਲਵੀਰ ਗੁਰ ਉਹਨਾਂ ਦੀ ਨਹੀਂ ਮੈਂ ਗੱਲ ਕਰ ਰਿਹਾ ਜਿਹੜੇ ਪਹਿਲਾਂ ਸੀਗੇ ਉਹ ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਸਾਨੂੰ ਗ੍ਰਾਂਟ ਦਿਓ ਅਸੀਂ ਸਾਂਭ ਲੈਣੇ ਨੇ ਸਾਰੇ ਪਰ ਹੁਣ ਵਧੀਆ ਇਹ ਹੋਇਆ ਕਿ ਜਿਹੜੀ ਗ੍ਰਾਂਟ ਹੈ ਉਹ ਆਮ ਲੋਕਾਂ ਕੋਲ ਜਾਏਗੀ ਪਰ ਇਹ ਗੱਲਾਂ ਬਾਤਾਂ ਸਾਰੀਆਂ ਤਾਂ ਅੱਜ ਸ਼ਾਮ ਨੂੰ ਸਿਟੀ ਹਾਲ ਹੋਣੀਆਂ ਨੇ ਤੁਸੀਂ ਜਾ ਰਹੇ ਉੱਥੇ ਸਿਟੀ ਹਾਲ ਜਿਹੜੇ ਉਹਨਾਂ ਦੇ ਪ੍ਰਬੰਧਕ ਸੀ ਉਹਨਾਂ 'ਚੋਂ ਇੱਕ ਦੀ ਮੈਨੂੰ ਕਾਲ ਆਈ ਸੀ ਮੈਂ ਕਿਹਾ ਜੀ ਮੇਰੇ ਤੋਂ ਜਾ ਨਹੀਂ ਹੋਣਾ ਪਰ ਸਿਰਫ ਤੁਹਾਡਾ ਕਾਰਜ ਦੇਖਣ ਲਈ ਸ਼ਾਇਦ ਅਸੀਂ ਇੱਕ ਬੰਦਾ ਭੇਜਾਂਗੇ ਪਰ ਹੁਣ ਮੈਨੂੰ ਇਹ ਲੱਗ ਰਿਹਾ ਵੀ ਉਹਦਾ ਨਾਮ ਲਿਖਿਆ ਸੀ ਵੇਅਰ ਇਜ਼ ਆਰ ਮਿਊਜ਼ੀਅਮ ਹੁਣ ਆਹ ਜਿਹੜਾ ਪੇਪਰ ਹੈ ਕਹਿੰਦਾ ਹੇਅਰ ਇਜ਼ ਆਰ ਮਿਊਜ਼ੀਅਮ ਸੋ ਮੈਂ ਸੋਚਾਂਗਾ ਮੈਂ ਆਪਣੀ ਫੈਮਿਲੀ ਨਾਲ ਬਹਿ ਕੇ ਚਾਹ ਪੀਵਾਂਗਾ ਜੀ ਸ਼ਾਮ ਨੂੰ ਸੋ ਉੱਥੇ ਜਾਣ ਦੀ ਲੋੜ ਨਹੀਂ ਹੈਗੀ ਔਰ ਜਿਹੜੇ ਇੱਕ ਧਾਰਮਿਕ ਥਾਂ ਉੱਥੇ ਲੰਗਰ ਪਹੁੰਚਾ ਰਹੀ ਹੈ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਰਨਬੀ 'ਚ ਸਿੱਖਾਂ ਦੇ ਖਿਲਾਫ ਜੱਟਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਇੱਕ ਹੇਟ ਐਗਜੀਬਿਸ਼ਨ ਲਾਈ ਹੋਈ ਹੈ ਸੋ ਮੇਰੀ ਬੇਨਤੀ ਹੈ ਜੀ ਜੇ ਨਾ ਜਾਇਆ ਜਾਵੇ ਤਾਂ ਵਧੀਆ ਹੈ ਬਾਕੀ ਤੁਹਾਡੀ ਮਰਜ਼ੀ ਹੈ ਹਰੇਕ ਆਪਣੀ ਆਪਣੀ ਉਹਨਾਂ ਦੀ ਮਰਜ਼ੀ ਹੋ ਜਾਇਆ ਤਾਂ ਫਰੀ ਕੰਟਰੀ ਹੈ ਜੀ ਪਰ ਮਿਨਿਸਟਰ ਨਹੀਂ ਆ ਰਹੇ ਮਿਨਿਸਟਰ ਬਿਮਾਰ ਨੇ ਮਿਨਿਸਟਰ ਜੇ ਬਿਮਾਰ ਨੇ ਜੀ ਅਸੀਂ ਚਾਹੁੰਦੇ ਹਾਂ ਵੀ ਛੇਤੀ ਛੇਤੀ ਠੀਕ ਹੋਣ ਬਿਲਕੁਲ ਤਾਂ ਉਹਨਾਂ ਦੀ ਸੋਹਣੀ ਆਵਾਜ਼ ਸਾਨੂੰ ਸੁਣਨ ਨੂੰ ਮਿਲੇ ਤਾਂ ਕਿ ਉਹਨਾਂ ਨਾਲ ਗੱਲਬਾਤ ਹੋ ਸਕੇ ਜੀ ਜੀ ਬੜੀ ਮਿਹਰਬਾਨੀ ਤੁਹਾਡੀ ਬਹੁਤ ਸ਼ੁਕਰੀਆ ਜੀ ਜੀ ਥੈਂਕ ਯੂ